Hello everyone. Today Guache here is on the boat with one and only and unique person in United States of America. He's very cool and awesome personality. And living in America, let's see how's life and ਅੱਜ ਉਹਨਾਂ ਨਾਲ ਮਿਲਨੇ ਆ ਪੁੱਛਨੇ ਉਹਨਾਂ ਨੂੰ ਅਮਰੀਕਾ ਦੀ ਲਾਈਫ ਦੇ ਬਾਰੇ ਚ ਤੇ ਮਾਸ਼ਾਅੱਲਾ ਹੀ ਇਜ਼ ਲਿਵਿੰਗ ਅ ਡ੍ਰੀਮ ਲਾਈਫ ਲੈਟਸ ਮੀਟ ਹਿਮ ਮਿਸਟਰ ਚੀਮਾ अस्सलाम वालेकुम सर। हाँ जी वालेकुम सलाम। चीमा साहब की हाल है? ठीक है साहब, वेरी गुड माशाल्लाह, लुकिंग गुड चीमा साहब। थैंक यू सर। चीमा साहब माशाल्लाह ए बोट चलाते हो जी। वाह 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 वाह। ये दसो ना थोड़ा जिहा पाकिस्तान कित्थों हो? पाकिस्तान वजीराबाद सर। वजीराबाद? हाँ जी जी माशाल्लाह माशाल्लाह। ते इत्थे अमेरिका च किन्नी देर तो? 42 years। 42 years? Yes। Yeah, still handsome। Thank you। माशाल्लाह किन्नी उम्र है? My 55। ਰਾਤਾਂ ਕੱਢ ਕੇ ਲੱਗਦੇ ਨਹੀਂ ਹੈ ਮਾਸ਼ਾਅੱਲਾ। ਕੀ ਖਾਂਦੇ ਹੋ? ਸਟ੍ਰੈਸ ਫ੍ਰੀ ਅਮਰੀਕਨ ਲਾਈਫ ਮਾਸ਼ਾਅੱਲਾ। No stress, no nothing। अच्छा ਤੇ ਮਾਸ਼ਾਅੱਲਾ कैसा लगा अमेरिका? Oh, America is my country। अमेरिका यस ਇਹ ਤੇ ਹੈ। ਅਮਰੀਕਾ ਇਜ਼ ਲਵਲੀ ਐਂਡ ਵੀ ਲਵ ਅਮਰੀਕਾ। ਹਾਂਜੀ ਤੇ ਮਾਸ਼ਾਅੱਲਾ ਕੀ ਹੋਰ ਸਾਨੂੰ ਵਿਖਾਓ ਨਾ ਬੋਟ ਤੇ ਕੀ ਕਰਦੇ ਹੋ ਅੱਗੇ? ਤੁਸੀਂ ਮੈਨੂੰ ਦਿਖਾ ਰਹੇ ਸੀ ਕਿ ਗ੍ਰਿਲ ਵਿਖਾ ਰਹੇ ਹੋ। एंजॉय करते हैं सारे। अच्छा है देखो जरा कुछ माशाल्लाह स्क्वायर्स। यस ते पाकिस्तान दी मोहब्बत च क्या देखो झंडा लाया है आगे है। झंडा नहीं गोरियां ने डंडा दे के लाया। गोरियां ने डंडा दिता है। Yes। अच्छा चलो आओ विखाओ ना जेडी ग्रिल विखा रहे सी वो की खोल रहे सी। आओ दिखाओ। आ जाओ ग्रिल ऑन कर दो। आओ जी आ जाओ जी। ये देखो ਚੀਮਾ ਸਾਹਿਬ ਨੇ ਮਾਸ਼ਾਅੱਲਾ ਇੱਥੇ ਹੀ ਬੋਰਡ ਦੇ ਉੱਤੇ ਹੀ ਕੰਮ ਪਾਇਆ ਹੋਇਆ ਸਾਰਾ। ਇਹ ਲੱਗੇ ਜੇ ਸਨਸੈਟ ਨਾਲ। ਅੱਛਾ ਜੀ ਕੀ ਹੈ ਜੀ ਇਹ? This is propane। ਪ੍ਰੋਪੇਨ ਸਿਲੰਡਰ ਗੈਸ ਦਾ? Gas cylinder। ਅੱਛਾ Okay। I put it on right now। ਅੱਛਾ ਜੀ ਬਸ ਉਹਨੂੰ ਫਿੱਟ ਕਰ ਦੇਣਾ Okay, ਲੱਗ ਗਿਆ? ਵਿੱਚ। ਜ਼ਿੰਦਾਬਾਦ। Okay। I'm gonna turn it on। Okay। ਇਹ ਲੋ ਜੀ ਗ੍ਰਿਲ ਆਨ ਹੋਣ ਲੱਗੀ ਜੀ। ਇਹ ਵੇਖ ਲਓ ਮਿਡਲ ਆਫ ਨੋਵੇਅਰ। ਜ਼ਿੰਦਾਬਾਦ। I push the button। ਦੇਖੋ ਜੀ It's on। ਦੇਸੀ ਕਿਧਰੇ ਵੀ ਨੇ ਉਹ ਲਾਈਫ ਨੂੰ ਤੇ ਇਦਾਂ ਇੰਜੋਏ ਕਰਦੇ ਨੇ। ਹੱਕ ਹੁੰਦਾ। It's on। ਜ਼ਿੰਦਾਬਾਦ। ਤੇ ਇਹਦੇ ਉੱਤੇ ਹੁਣ ਕੀ ਪੱਕੇਗਾ? ਇਹਦੇ ਤੇ ਲੈਮ ਚਾਪ ਪਕਾਣੇ। ਲੈਮ ਚਾਪ। ਜ਼ਿੰਦਾਬਾਦ। ਤੇ ਲੈਮ ਚਾਪ ਕਦੋਂ ਰੱਖੋਗੇ? ਹੁਣ ਥੋੜਾ ਵੇਟ ਕਰੋਗੇ ਜਾਂ ਗਰਮ ਹੋ ਜਾਏਗੀ? When the temperature go in the middle। ਅੱਛਾ ਜੀ ਤੇ ਫਿਰ ਉਨੀ ਦੇਰ ਤੱਕ ਅਸੀਂ ਮਿਲਦੇ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਚਲੋ ਠੀਕ ਹੈ ਸਰ। ਥੈਂਕ ਯੂ ਜੀ। No problem। ਆ ਜਾਓ ਜੀ ਬ੍ਰੇਕ ਤੇ ਚੱਲਨੇ ਤੇ ਵਾਪਸ ਆ ਕੇ ਚੀਮਾ ਜੀ ਦੀਆਂ ਲੈਮ ਚਾਪਾਂ ਵੇਖ ਆ ਜਾਓ ਲਿਓ sir। ਮਜ਼ਾ No ਲੈਣੇ। problem sir। ਠੀਕ ਹੈ ਜੀ ਵੀ ਬੀ ਰਾਈਟ ਬੈਕ ਜੀ। ਆ ਗਏ ਆ ਜੀ ਅਸੀਂ ਵਾਪਸ ਤੇ ਆ ਵੇਖੋ ਚੀਮਾ ਸਾਹਿਬ ਲੈ ਕੇ ਆਏ ਨੇ ਅੰਦਰੋਂ ਮਸਾਲੇਦਾਰ ਚਾਂਪਾਂ ਦੇਸੀ ਸਟਾਈਲ ਜੀ। This is steak। ਵਾਹ ਹਾਫਜ਼ਾਬਾਦ ਸਟਾਈਲ। Yeah, I don't know what Yeah, style yeah। is। अच्छा But they are a good style। सही है। ए बीफ है कि बकरा है? It's like a steak। स्टेक लाइक बैं बैं के वाह वाह Wow wow। वाह वाह। अच्छा वाह वाह गुड हो गया जी। जिंदाबाद। देखो जी ਇਹ ਕਿਹੜੀ ਜਗ੍ਹਾ ਤੇ ਸਿਜ਼ਲਿੰਗ ਸਟੇਕ। ਜ਼ਿੰਦਾਬਾਦ ਚੀਮਾ ਸਾਹਿਬ ਕਮਾਲ ਹੋ ਗਈ। ਮੈਂ ਕਿਹਾ ਨਾਲ ਸਨਸੈਟ। ਵਾਹ ਇਧਰ ਜੀ ਕੋਈ ਗੋਰੀ ਪਾਰਟੀ ਇੰਜੋਏ ਕਰ ਰਹੀ ਹੈ ਚੀਮਾ ਸਾਹਿਬ। Oh yes sir। ਜ਼ਿੰਦਾਬਾਦ। ਹੋਰ ਵੀ ਬਹੁਤ ਲੋਕ ਆਉਂਦੇ ਨੇ ਇੱਥੇ Thousands of people। ਤੇ ਇਹ ਸਨਰਾਈਜ਼ ਕੋਈ ਸਨਸੈਟ ਸਪਾਟ ਹੈ? Yeah। ਜ਼ਿੰਦਾਬਾਦ। ਅੱਛਾ ਜੀ ਕਮਾਲ ਹੋ ਗਈ। ਤੇ ਮਸਾਲਾ ਆਪ ਲਾਇਆ ਜਾਂ ਕਿਧਰੋਂ ਲਵਾਇਆ? ਨਹੀਂ ਸਰ ਮਸਾਲਾ ਆਪ ਲਾਇਆ। ਜ਼ਿੰਦਾਬਾਦ। ਉਹੀ ਮੈਂ ਕਹਿ ਰਿਹਾ ਇੰਨੇ ਇhtਮਾਮ ਤੋਂ ਬਾਅਦ ਨਾ ਆਪ ਹੀ ਮਸਾਲਾ ਬਣਦਾ। ਮਸਾਲੇ ਅਸੀਂ ਲਾਏ। ਜਿਵੇਂ ਸਰ ਦਰਿਆ ਦੇ ਵਿੱਚ ਅੱਗ ਲਾ ਕੇ ਮੈਂ ਕਹਿੰਦਾ ਕਮਾਲ ਹੋ ਗਈ। ਮਜ਼ਾ ਤੇ ਇਹ ਆਉਂਦਾ ਨਾ ਹਾਂਜੀ। ਦਰਿਆ ਦੇ ਵਿੱਚ ਹੀ ਸਾਰਾ ਕੁਝ। ਹਾਏ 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 ਛਾ ਗਏ ਸਹੀ। ਤੇ ਹੋਰ ਚੀਮਾ ਸਾਹਿਬ ਦੱਸੋ ਸਾਨੂੰ ਇਸ ਜਗ੍ਹਾ ਦੇ ਬਾਰੇ 'ਚ। ਇਹ ਕੀ ਹੈ ਜਗ੍ਹਾ? ਇਹ ਵੁੱਡ ਬ੍ਰਿਜ ਦਾ ਏਰੀਆ ਹੈ?
No, it's like a Potomac River Potomac River. from Washington D.C. to Woodbridge, going all the way down. ਆਹ ਅੱਛਾ ਇਹ ਜਿਹੜਾ ਰਸਤਾ ਹੈ ਸਮੁੰਦਰ ਨੂੰ ਜਾਂਦਾ Yeah. ਜ਼ਿੰਦਾਬਾਦ ਜੀ ਲੇਕਿਨ ਇਹ ਗੋਰੇ ਗੋਰੀਆਂ ਦਾ ਇੱਕ ਸਪਾਟ ਬਣਿਆ ਹੋਇਆ ਹੈ ਇੱਥੇ ਆ ਕੇ ਜ਼ਰਾ ਲਵ ਇਵਨਿੰਗ ਗੁਜ਼ਰਦੀ ਹੈ ਤੁਸੀਂ ਵੀ ਕਦੀ ਮਸ਼ੂਕ ਨੂੰ ਲੈ ਕੇ ਆਏ Too much. ਬਹੁਤ ਸਾਰੀਆਂ ਜੀ ਜ਼ਿੰਦਾਬਾਦ ਚ ਆ ਗਏ ਜੀ ਮਜ਼ਾ ਤੇ ਕਿੰਨੀ ਦੇਰ ਹੈ ਚਾਂਪਾਂ ਨੂੰ Maybe 5-10 minutes. 5-10 ਮਿੰਟਸ ਅਸੀਂ ਮਿਲਦੇ ਹਾਂ ਜੀ ਤੁਹਾਨੂੰ ਇੱਕ ਹੋਰ ਬ੍ਰੇਕ ਲੈਣੇ ਅੱਜ ਤੁਹਾਨੂੰ ਅਸੀਂ ਸਨਸੈਟ ਚੀਮਾ ਜੀ ਦੇ ਨਾਲ ਹੀ ਵਹਾਵਾਂਗੇ ਕਿਉਂ ਚੀਮਾ ਸਾਹਿਬ ਕਮਾਲ ਹੋ ਗਈ ਹੈ ਜੀ ਇਹ ਸਾਡੇ ਜਿਹੜੇ ਵਿਊਅਰਸ ਨੇ ਦੇਖਣ ਵਾਲੇ ਨੇ ਗਵਾਚੇ ਹੀ ਰਹੇ ਨੂੰ ਅੱਜ ਅਸੀਂ ਉਹਨਾਂ ਨੂੰ ਖੁਸ਼ ਕਰ ਦੇਣਾ ਹੈ ਸ਼ੋਅ ਵਹਾ ਕੇ ਕਿ ਵੇਖੋ ਦੁਨੀਆ ਦੇ ਕਿੱਥੇ ਹਿੱਸੇ 'ਚ ਆ ਕੇ ਕਿੱਥੇ ਬੰਦਾ ਲਾਈਕ ਯੂ ਨੋ ਤੇ ਕਿੱਥੇ ਅੱਲਾਹ ਪਾਕ ਉਹਨੂੰ ਇੰਜੋਏ ਕਰਾ ਰਹੇ ਨੇ ਜ਼ਿੰਦਗੀ ਦਾ ਹੈ ਕਮਾਲ ਹੋ ਗਈ ਇਹ ਕਮਾਲ ਅੱਲਾਹ ਦਾ ਕਰਮ ਕਮਾਲ ਹੋਈ ਤੇ ਵੇਖੋ ਜੀ ਇਹ ਫਿਰ ਇੱਕ ਵਾਰ ਤੁਹਾਨੂੰ ਦਿਖਾਵਾਂਗੇ ਚੀਮਾ ਸਾਹਿਬ ਨੇ ਬਾਕੀ ਦੇ ਜੋ ਵੀ ਹੈ ਇਹ ਜੀ ਜ਼ਿੰਦਾਬਾਦ ਪਾਕ ਸਰ ਜ਼ਮੀਨ ਸ਼ਾਦਬਾਦ ਕਮਾਲ ਹੋ ਗਈ ਅਸੀਂ ਮਿਲਦੇ ਹਾਂ ਜੀ ਤੁਹਾਨੂੰ ਬ੍ਰੇਕ ਤੋਂ ਬਾਅਦ ਠੀਕ ਹੈ ਚੀਮਾ ਸਾਹਿਬ ਦੀਆਂ ਜ਼ਰਾ ਸਟੇਕਾਂ ਰੈਡੀ ਹੋ ਜਾਣ ਤੇ ਫਿਰ ਖਾ ਕੇ ਉਹਨਾਂ ਦਾ ਤੁਹਾਨੂੰ ਅਸੀਂ ਜ਼ਾਇਕਾ ਵੀ ਦੱਸਾਂਗੇ ਵੀ ਵੀ ਰਾਈਟ ਬੈਕ ਹਾਂਜੀ ਆ ਗਏ ਹਾਂ ਜੀ ਅਸੀਂ ਵਾਪਸ ਕਮਾਲ ਹੋਈ ਪਈ ਹੈ ਜੀ ਚੀਮਾ ਸਾਹਿਬ ਮਾਸ਼ਾਅੱਲਾ ਨਾਲ ਸਨਸੈਟ ਤੇ ਨਾਲ ਸਟੇਕ ਕੁੱਕ ਹੋ ਰਹੀ ਹੈ ਜੀ ਮੈਂ ਕਹਿੰਦਾ ਜੀ ਕਮਾਲ ਹੋ ਗਈ ਹੈ ਤੇ ਇਹ ਹੁਣ ਇਹਨੂੰ ਫਲਿਪ ਕਰੋਗੇ Yes, sir. ਦਿਖਾਓ ਸਾਨੂੰ ਕਿੱਦਾਂ ਫਲਿਪ ਕਰੋਗੇ ਜ਼ਰਾ ਸਟੇਕ ਮਿਡਲ ਆਫ ਦਾ ਨੋਵੇਅਰ ਇਨ ਦਾ ਵਾਟਰ ਗੋਰਜਸ ਪਲੇਸ ਦੇਖੋ ਜੀ ਇਟਸ ਲੁਕਿੰਗ ਗੁੱਡ ਐਂਡ ਲੱਕੀ ਵਨਸ ਗੋਨਾ ਈਟ ਇਟ ਸੌਰੀ ਜੀ ਅਸੀਂ ਸਿਰਫ ਤੁਹਾਨੂੰ ਵਿਖਾ ਹੀ ਸਕਦੇ ਖਵਾ ਨਹੀਂ ਸਕਦੇ We gonna eat. ਆਹੋ ਨਹੀਂ ਅਸੀਂ ਦਾਲ ਖਾ ਲਾਂਗੇ ਜੀ ਕੋਈ ਨਹੀਂ ਤੇ ਜ਼ਿੰਦਾਬਾਦ ਕਮਾਲ ਹੋ ਗਈ ਚੀਮਾ ਸਾਹਿਬ ਆਓ ਨਾ ਸਾਨੂੰ ਥੋੜੀ ਜਿਹੀ ਆਪਣੀ ਬੋਟ ਵੀ ਵਿਖਾਓ ਜ਼ਰਾ ਆਓ ਸਰ। ਹੈ ਆਜੋ ਇੱਧਰ ਆਓ ਅੱਗੇ ਆਓ Awesome. ਇੱਕ ਦੋਸਤ ਵੀ ਆਏ ਹੋਏ ਨੇ ਜੀ ਚੀਮਾ ਸਾਹਿਬ ਦੇ ਬਲੋਚ ਸਾਹਿਬ ਮਾਸ਼ਾਅੱਲਾ ਹਾਂਜੀ ਇਹ ਬਲੋਚ ਸਾਹਿਬ ਇਹ ਚੀਮਾ ਸਾਹਿਬ ਤੁਹਾਡੇ ਦੋਸਤ ਨੇ ਹਾਂਜੀ ਮਾਸ਼ਾਅੱਲਾ ਅਸੀਂ ਗਵਾਚੇ ਹੀ ਰਹੇ ਆਏ ਹੋਏ ਇੱਥੇ ਚੀਮਾ ਸਾਹਿਬ ਦੀ ਬੋਟ ਤੇ ਕੋਈ ਕਹਿਣਾ ਚਾਹੋਗੇ ਚੀਮਾ ਸਾਹਿਬ ਦੀ ਚੀਮਾ ਸਾਹਿਬ ਦੀ personality ਦੇ ਜਨਾਬ ਬਾਰੇ ਚ? ਚੀਮਾ ਸਾਹਿਬ ਤੇ ਕੋਈ ਲੋਕ ਜਿਹੜੇ ਹੁੰਦੇ ਆ ਆਪਣੀ ਵੀ ਰੌਣਕ ਲਾਉਂਦੇ ਨੇ ਚੀਮਾ ਸਾਹਿਬ ਨੇ ਸਰ ਸਮੁੰਦਰ ਵਿੱਚ ਰੌਣਕ ਲਾ ਦਿੱਤੀ ਹੈ ਜ਼ਿੰਦਾਬਾਦ ਹਾਂ, ਜ਼ਿੰਦਾਬਾਦ ਜਿਹੜੇ ਸਾਡੇ ਦੁਨੀਆ ਦੇ ਫਾਰਮ ਹਾਊਸ ਚੱਲਦੇ ਨੇ ਕੋਈ ਫਾਰਮ ਹਾਊਸ ਚੱਲਦੇ ਨੇ ਜ਼ਮੀਨ ਤੇ ਇਹਨਾਂ ਨੇ ਜਨਾਬ ਫਾਰਮ ਹਾਊਸ ਤੇ ਜਿਹੜਾ ਵੱਡਾ ਜੇ ਇੱਕ ਮਹਿਲ ਹੈ ਨਾ ਇਸ ਬੋਟ ਨੂੰ ਇੱਕ ਮਹਿਲ ਬਣਾਤਾ ਹੈ ਕਮਾਲ ਹੋ ਜਿੱਥੇ ਗਈ ਇਹ ਆਪਣੇ ਦੋਸਤਾਂ ਨੂੰ ਬੁਲਾਉਂਦੇ ਨੇ ਦਾਵਤ ਕਰਦੇ ਨੇ ਉਹਨਾਂ ਨੂੰ ਫੁੱਲ ਮਾਹੌਲ ਖਾਣਾ ਖਿਲਾਉਂਦੇ ਨੇ ਜ਼ਿੰਦਾਬਾਦ। ਉਹਨਾਂ ਨੂੰ ਆਪਣੀ ਇੰਜੋਇਮੈਂਟ ਕਰਦੇ ਨੇ ਤੇ Yes. ਜਨਾਬ ਇਹ ਖੁਸ਼ਕਿਸਮਤੀ ਸਾਡੀ ਕਿ ਜ਼ਿੰਦਾਬਾਦ। ਚੀਮਾ ਸਾਹਿਬ ਸਾਡੇ ਭਰਾ ਨੇ ਚੀਮਾ ਜ਼ਿੰਦਾਬਾਦ। ਸਾਹਿਬ ਸਾਡੇ ਭਰਾ ਨੇ ਸਾਡੇ ਖੁਸ਼ਕਿਸਮਤੀ ਹੈ ਤੇ Thank ਜਦ you ਦਿਲ ਕਰਦਾ so ਬੁਲਾ much. ਲੈਂਦੇ ਨੇ ਸਾਨੂੰ ਇੱਥੇ No problem. ਅਸੀਂ ਆ ਕੇ ਦਰਿਆ ਤੇ ਸਮੁੰਦਰ ਤੇ ਆਪਣੀ ਹੁਕਮਰਾਨੀ ਵੇਖ ਹਾਏ ਲਈ ਹਾਏ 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 ਵੇਖੋ ਜੀ ਅੱਲਾ ਕਿਸਮਤ ਵਾਲਿਆਂ ਨੂੰ ਹੀ ਇਹੋ ਜਿਹੇ ਦੋਸਤ ਮਿਲਦੇ ਨੇ ਆਜੋ ਚੀਮਾ ਸਾਹਿਬ ਨਾਲ ਅੱਗੇ ਜ਼ਰਾ ਬੋਰਡ ਦੀ ਸੈਰ ਕਰਨੇ ਵਾਓ ਇਹ ਵੇਖੋ ਜੀ ਫਿਰ ਮਾਸ਼ਾਅੱਲਾ ਦੇਖੋ ਝੰਡਾ ਪਾਕਿਸਤਾਨ ਦਾ ਜ਼ਿੰਦਾਬਾਦ ਵਾਓ ਚੀਮਾ ਸਾਹਿਬ ਕਿੰਨੀ ਵਾਰੀ ਆਉਂਦੇ ਹੋ ਵੀਕ 'ਚ ਇੱਥੇ ਵੀਕ ਚ ਅਸੀਂ like every week ਵੀ ਆਈਦਾ ਵੀਕ ਅੱਛਾ। ਚ 2 ਵਾਰੀ ਵੀ ਆਈਦਾ 3 ਵਾਰੀ ਵੀ ਆਈਦਾ ਸਹੀ ਹੈ ਮਤਲਬ ਰੋਜ਼ ਸਟੇਕ ਪਕਾਉਂਦੇ ਹੋ ਜਾਂ ਡਿਫਰੈਂਟ ਖਾਣੇ ਪਾਕਿਸਤਾਨੀ anything I like it ਅੱਛਾ ਅੱਛਾ yes ਜੋ ਵੀ ਜੋ ਹੋ ਵੀ। ਤੇ ਪਾਕਿਸਤਾਨ ਦੇ ਬਾਰੇ 'ਚ ਕੀ ਖਿਆਲ ਹੈ ਇਮਰਾਨ ਖਾਨ ਦੀ ਗਵਰਨਮੈਂਟ ਦੇ ਬਾਰੇ 'ਚ? Imran Khan is very good man ਜ਼ਿੰਦਾਬਾਦ yes ਸਹੀ ਹੈ ਕਿਉਂਕਿ ਅਮਰੀਕਾ 'ਚ ਰਹਿ ਕੇ ਬੰਦਾ ਸਿੱਖ ਜਾਂਦਾ ਕਿ ਕੌਮ ਨਾਲ ਹੀ ਕਾਇਦੇ ਗੱਲ ਆਜ਼ਮ ਤੋਂ ਬਾਅਦ ਇਮਰਾਨ ਖਾਨ ਅਗਰ ਉਹਨੂੰ ਕੋਈ ਰਿਸਪੈਕਟ ਦੇ ਤੇ ਸਹੀ ਹੈ ਸਾਡੇ ਲੋਕ ਪੜ੍ਹੇ ਲਿਖੇ ਨਹੀਂ ਹੈ ਹਾਂਜੀ ਉਹਨਾਂ 'ਚ ਰਿਸਪੈਕਟ ਨਹੀਂ ਹੈ ਤੁਸੀਂ ਇੱਥੇ ਉਹ 42 ਸਾਲ ਤੋਂ ਕੋਈ ਮੈਸੇਜ ਦਿਓਗੇ ਆਪਣੇ ਲੋਕਾਂ ਨੂੰ ਆਪਣੇ ਲਾਈਕ ਯੂ نو ਜਿੱਥੇ ਅਸੀਂ ਜ਼ਾਰੀ ਬਾਤ ਆਏ ਤੇ ਉੱਥੋਂ ਹੀ ਆ ਸਾਰੇ ਤੇ ਗਵਾਚੇ ਹੀ ਦੇ ਥਰੂ ਪਲੀਜ਼ ਮੈਂ ਕੁਝ ਤੇ- ਮੈਸੇਜ ਦਿਓ ਕੌਮ ਨੂੰ ਇਹ- ਕਿ ਕਿੱਦਾਂ ਮਾਸ਼ਾਅੱਲਾ ਤਰੱਕੀ ਜਾਂ ਕੀ ਇਨਸਾਨ ਦਾ ਮਾਈਂਡ ਹੁੰਦਾ ਤਾਂ ਥੋੜਾ ਜਿਹਾ ਦੱਸੋ ਸਾਨੂੰ ਪਲੀਜ਼ ਇਹ ਇੱਕੋ ਹੀ ਤਰੀਕਾ ਹੈ ਕੀਪ ਔਨ ਇਮਰਾਨ ਖਾਨ ਗੋਇੰਗ ਔਨ ਇਮਰਾਨ ਖਾਨ ਨੂੰ ਹੀ ਰੱਖਣ ਵੋਟ ਕੀਪ ਦੇਣ ਗੋਇੰਗ ਔਨ ਹਾਂਜੀ ਉਹ ਦੁਨੀਆ ਦਾ ਇੱਕ ਬੈਸਟ ਮੈਨ ਹੋਏਗਾ ਪੜ੍ਹਿਆ ਲਿਖਿਆ ਹੈ ਹਾਂਜੀ he's good man he's very good thinking in his countries ਜੀ poor people's uneducated people's the thing Imran Khan is not good Yes. Imran Khan is very good ਸਹੀ for Pakistan ਸਹੀ after Qaid-e-Azam the good one they get it is Imran Khan if they lose him always they're gonna have a corruption ਯੈਸ they're gonna have a bad things ਯਾ the way it's going on last 75 years
it's gonna be going same Same things. thing. Same, and never Yeah. gonna change. What do you One- think people, what the people can change in Pakistan? We live in America. Yeah. The culture and everything in life is great. If you work hard and you get at least you get rewarded for that. What do you give our Pakistani brothers and to tip how to follow the American footsteps and be a like good country like that? Well, have to go get educations. Yeah, start from education. Education. ਐਜੂਕੇਸ਼ਨ When ਜੀ you ਤਲੀਮ educate- ਪਹਿਲੀ ਚੀਮਾ ਸਾਹਿਬ ਕਹਿ ਰਹੇ ਨੇ Yes. ਜੀ ਕਿ ਤਲੀਮ ਪਹਿਲਾ ਜਿਹੜਾ ਨਾ ਤਲੀਮ ਜਿੰਨੀ ਦੇਰ ਤੱਕ ਹੋਏਗੀ ਨਹੀਂ ਨਾ ਹੋਏਗੀ ਉਨੀ ਦੇਰ ਤੱਕ ਕੋਈ ਚੇਂਜ ਨਹੀਂ ਇਦਾਂ ਹੀ ਹੈ ਜੀ Yes. ਅੱਛਾ ਜੀ ਅੱਗੇ When you get educated, you're gonna know who I'm talking to, who is people next to me, who is our president, what he's doing for us. हमारे लिए वो क्या कर रहा है? ਹਾਂਜੀ When you educated. ਯਾ ਪਤਾ ਹੁੰਦਾ ਤੁਹਾਨੂੰ ਹਾਂ, ਟੈਕਸ yes. ਦੇਣ ਦਾ ਕਿ ਟੈਕਸ ਕੀ ਉੱਥੇ ਤੇ ਟੈਕਸ ਹੀ ਨਹੀਂ ਦੇ ਰਹੇ ਹਾਂਜੀ ਉੱਥੇ ਤੇ ਟੈਕਸ ਵੀ ਇਮਰਾਨ ਖਾਨ ਤੇ ਇਲਜ਼ਾਮ ਲੱਗੀ ਜਾ ਰਿਹਾ ਕਿ ਉਹ No, it's ਵਿਚਾਰਾ okay. ਖਾਈ ਜਾਂਦਾ If you go spend like $100,000 for ਹਾਂਜੀ you like pant and shawls of $70,000, Right. it doesn't kill you. Yeah. If you pay like $1,000 or $500 extra Right. for the countries, you should be happy. ਚੀਮਾ ਸਾਹਿਬ ਕਹਿ ਰਹੇ ਨੇ ਜੀ ਕਿ ਤੁਸੀਂ ਜਾ ਕੇ ਉੱਥੇ ਏਡੇ ਐਕਸਪੈਂਸਿਵ ਕੱਪੜੇ ਲੈ ਲੈਂਦੇ ਜੇ ਉਹ ਲੈ ਲੈਂਦੇ ਜੇ ਮਹਿੰਗੇ ਜੁੱਤੇ ਲੈ ਲੈਂਦੇ ਤੇ ਜੇ ਟੈਕਸ ਦੇ ਦਿਓਗੇ ਮੁਲਕ ਲਈ ਤੇ ਉਹ ਕੋਈ ਮੌਤ ਨਹੀਂ ਪੈਂਦੀ Nothing. ਬਹਰਹਾਲ ਟੈਕਸ Yeah. ਨੇ ਇੱਥੇ ਹਰ ਸ਼ੈ ਚੇਂਜ ਕੀਤੀ ਹੋਈ ਹੈ ਹਾਂਜੀ ਤੇ ਠੀਕ ਹੈ ਜੀ ਚੀਮਾ ਸਾਹਿਬ Yes, sir. ਬਾਕੀ ਮੇਰੇ ਨਾਲ ਚਾਂਪਾਂ ਵੀ ਰੈਡੀ ਹੋਣ ਵਾਲੀਆਂ ਨੇ How ਠੀਕ ਹੈ long we live in America? We don't have anything the people have in Pakistan. ਯਾ 2 ਕਰੋੜ 3 ਕਰੋੜ 10 ਕਰੋੜ 6 ਕਰੋੜ 7 ਕਰੋੜ ਇੰਨੇ ਦੇ ਘਰ ਉਹਨਾਂ ਦੇ ਨੇ रोते क्यों यार? ਯਾ ਐਦਾਂ ਹੀ ਹੈ अमेरिका में भी इतने एक्सपेंसेस घर नहीं है जो आप लोग उधर रहते हो, खरीदते हो, गाड़ियां खरीदते हो, लैंड क्रूजर खरीदते हो, सारा कुछ ब्लेन उसके ऊपर देते हो Yeah. क्योंकि आप चोरी का पैसा खाते हो. So don't be ਯਾ ਡੋਨਟ ਬੀ ਲਾਈਕ Pay. ਦੈਟ ਵਰਕ ਹਾਰਡ pay ਯਾ for that too. ਯਾ Yeah, pay for you ਚੀਮਾ people. ਸਾਹਿਬ ਕਹਿ ਰਹੇ ਨੇ ਜੀ ਕੰਮ ਹਾਰਡ ਕਰੋ Yes. ਠੀਕ ਹੈ ਤੁਸੀਂ ਉੱਥੇ 10-10 He ਕਰੋੜ ਦੇ should. 4-4 ਕਰੋੜ ਦੇ ਘਰ It's ਚ only ਰਹਿੰਦੇ ਹੋ tax only Yeah. for rich people, Yeah. not for the poor people. not for the poor He tried to catch, grab the big ਹਾਂਜੀ। fish and Yeah. give to ਇਮਰਾਨ ਖਾਨ small fish. ਜ਼ਿੰਦਾਬਾਦ ਹਾਂਜੀ ਹੈ ਇਮਰਾਨ ਖਾਨ ਜ਼ਿੰਦਾਬਾਦ ਕੈਚ ਕਰਕੇ ਛੋਟੀ ਫਿਸ਼ ਨੂੰ ਫੀਡ ਕਰਨਾ ਚਾਹੁੰਦਾ ਹੈ। ਏਦਾਂ ਹੀ। ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਨਹੀਂ ਉੱਥੇ ਬਹਿ ਕੇ ਗਰੀਬ ਗੰਡੇ ਤੇ ਨਹੀਂ ਵੇਚਦਾ, ਅਦਰਕ ਤੇ ਨਹੀਂ ਵੇਚਦਾ, ਇਹਨਾਂ ਲੋਕਾਂ ਦੇ ਬਣਾਏ ਸਾਰੇ ਚੀਜ਼ਾਂ ਨੇ। ਸਹੀ ਹੈ ਇਟਸ ਨਥਿੰਗ ਹੈਪਨ। ਚਲੋ ਠੀਕ ਹੈ ਤੁਹਾਨੂੰ ਮਿਲਨੇ ਆ ਫਿਰ ਅਸੀਂ ਸਟੇਕ ਦੇ ਉੱਤੇ ਠੀਕ ਹੈ ਆਜੋ Alright, ਜੀ sir. ਤੇ ਥਰਡ ਪਾਰਟ ਅਸੀਂ ਕਰ ਰਹੇ ਹਾਂ ਰਿਕਾਰਡ ਤੇ ਤੁਹਾਨੂੰ ਮਿਲਨੇ ਆ ਸਨਸੈਟ ਦੇ ਨਾਲ ਤੇ ਨਾਲ ਹੀ ਮੁਲਾਕਾਤ ਚੀਮਾ ਸਾਹਿਬ ਨਾਲ ਜਾਰੀ ਰਹੇਗੀ ਸਟੇਕ ਖਾ ਕੇ ਚੀਮਾ ਸਾਹਿਬ ਦੀ ਜਾਨ ਛੱਡਾਂਗੇ
ਗੁਆਚੇ ਹੀ ਰਹੇ ਵਾਪਸ ਚੀਮਾ ਸਾਹਿਬ ਮਜ਼ਾ ਆ ਰਿਹਾ ਬਹੁਤ ਮਜ਼ਾ ਆ ਰਿਹਾ ਵੇਖੋ ਧੂਆਂ ਐਸਾ ਨਿਕਲ ਰਿਹਾ ਜ਼ਿੰਦਾਬਾਦ ਕਦੀ ਵੇਖਿਆ ਜੀ ਇਦਾਂ ਮਾਸ਼ਾਅੱਲਾ ਲੁੱਕ ਐਟ ਦਿਸ ਅੱਜ ਅਸੀਂ ਗੁਆਚੇ ਹੀ ਰਹੇ ਨੇ ਤੁਹਾਨੂੰ ਵਿਖਾਤਾ ਉਹ ਵੀ ਚੀਮਾ ਸਾਹਿਬ ਹੀ ਇਜ਼ ਐਂਜਲ करते भी ਐਂਡ ਚੀਮਾ ਸਾਹਿਬ ਇਹ ਨੇਬਰ ਨੇ ਦੇਖੋ ਗੋਰਿਆਂ ਨੇ ਗਾਣੇ ਲਾਏ ਨੇ ਪਿੱਛੇ Okay, they having fun. ਫਨ ਹੋ ਰਿਹਾ Fun ਹੋ ਵੇਖੋ ਕੋਈ ਨਹੀਂ ਪੁੱਛ ਰਿਹਾ ਤੁਹਾਨੂੰ ਹੈ No. ਉਹ ਆਪਣਾ ਫਨ ਕਰ ਰਹੇ ਨੇ ਉਹ ਕਿਸੇ ਨੇ ਸਾਨੂੰ ਨਹੀਂ ਆ ਪੁੱਛ ਕੇ ਰਿਹਾ ਸੀ, ਕਿਹਾ ਉਹਨਾਂ ਨੇ ਬੰਦ ਪੁੱਛ ਕਰੋ ਰਿਹਾ। 뮤직 No, ਹੈ ਉਹ ਸਾਨੂੰ ਨਹੀਂ ਪੁੱਛਦੇ ਅਸੀਂ ਉਹਨਾਂ ਨੂੰ ਨਹੀਂ ਪੁੱਛਦੇ. ਜ਼ਿੰਦਾਬਾਦ that's a beauty for America Yes. yeah that's a You beauty do of what you have America to do, they have to Yeah. do what they have to do. yeah So this called that's freedom. yeah that's called freedom ਇਹ ਹੀ ਸਾਨੂੰ ਚਾਹੀਦੀ ਹੈ ਪਾਕਿਸਤਾਨ ਵਿੱਚ. yes ਇਹ ਵੇਖੋ ਜੀ ਇੰਜੋਏ ਕਰ ਰਹੇ ਨੇ ਬਿਊਟੀਫੁਲ ਇਵਨਿੰਗ ਤੇ ਅਸੀਂ ਵੀ ਇਹ ਸਨਸੈਟ ਜ਼ਿੰਦਾਬਾਦ ਕਮਾਲ ਹੋ ਗਈ ਮੈਂ ਕਹਿੰਦਾ ਜੀ ਅਸੀਂ ਸਾਰੀ ਜ਼ਿੰਦਗੀ ਗੁਆਚੇ ਹੀ ਰਹੇ ਆ ਬਾਹਰ ਹੀ ਰਹਿਣਗੇ ਚੀਮਾ ਸਾਹਿਬ ਦੀ ਗੱਲੋਂ ਕਮਾਲ ਹੋ ਰਹੀ ਹੈ ਜੀ ਥੋੜਾ ਜਿਹਾ ਅਸੀਂ ਜ਼ਰਾ ਤੁਹਾਨੂੰ ਆਪਣਾ ਬੂਟਾ ਅਮਰੀਕਨ ਦਾ ਵੀ ਗਾਣਾ ਲਾ ਕੇ ਤੇ ਅੱਗੇ ਰਿਕਾਰਡ ਕਰਨੇ ਇੱਥੇ ਹੀ ਚੀਮਾ ਸਾਹਿਬ ਮੂਵ ਨਾ ਹੋਇਆ हाँ जी सीमा जी वी आर बैक ते स्टेक रेडी है जी Oh, it's ready. Yeah. ओहो ए देखो जी Right here. कमाल हो गई ਆ ਜਾਓ ਤੁਸੀਂ ਜੀ. मैं कहना कमाल हो गई ਇੱਕ ਪਲੇਟ ਮੈਨੂੰ ਵੀ ਦੇ ਦਿਓ. ਇਹ ਦੇਖੋ ਜੀ ਸਨਸੈਟ ਤੇ ਨਾਲ ਇਹ ਔਸਮ ਸਟੇਕ ਵਾਓ ਬਹੁਤ ਆ ਕਮਾਲ ਕਰਤੀ ਚੀਮਾ ਸਾਹਿਬ ਨੇ ਐ ਜਰਾ ਮਿਲਨੇ ਤੁਹਾਨੂੰ ਬ੍ਰੇਕ ਤੋਂ ਮੈਂ ਕਹਿੰਦਾ ਜੀ ਕਮਾਲ ਹੋ ਗਈ ਹੈ ਚੀਮਾ ਸਾਹਿਬ ਨੇ ਜ਼ਿੰਦਗੀ 'ਚ ਐਸਾ ਮਾਹੌਲ ਵਹਾਤਾ ਗੁਆਚੇ ਹੀ ਰਹੇ हेलो ਕਮਾਲ ਹੋਈ ਪਈ You want more steak? no Yes. maybe try
कभी है न छोड़ी जाए ये मेरे